G welcome. Sajid Tech TV. ਇਹ ਜੀ ਪੰਜੀ ਦਾ ਪੀਟਰ ਇੰਜਨ ਤੇ ਮਿਸਤਰੀ ਇਮਰਾਨ ਜਿਹੜਾ ਹੈ ਨਾ ਗਾਈਡ ਵਾਲ ਸੈਟਿੰਗ ਕਰ ਰਿਹਾ ਇਹਨੇ ਤੇ ਆਹ ਵੇਖ ਲਓ ਇਹ ਇਹਦਾ ਇਹਨੇ ਹੈਡ ਪੰਜੀ ਦੇ ਇੰਜਨ ਦਾ ਤੇ ਇੰਜਨ ਕਿਹੜਾ ਹੈ ਪੀਟਰ ਇੰਜਨ ਕਿਉਂਕਿ ਮਿਸਤਰੀ ਦਾ ਦੱਸਣਾ ਕੋਈ ਨਹੀਂ ਤੇ ਮੈਨੂੰ ਬੋਲਣਾ ਪਾ ਗਿਆ ਆਹ ਹੁਣ ਵਾਲ ਵਿੱਚ ਪਾ ਕੇ ਵੇਂਦਾ ਨੇ ਕਿ ਕਿਤਨਾ ਖਲਾ ਹੈ ਤੇ ਕੀ ਚੀਜ਼ ਹੈ ਤੇ ਸੀਟਾਂ ਵੀ ਇਸ ਲਾਉਣੀਆਂ ਨੇ ਤੇ ਬੜੇ ਦਿਲ ਨਾਲ ਲਾਉਣੀਆਂ ਤੇ ਖੜਕਾ ਕੇ ਦੱਸ ਰਿਹਾ ਕਿ ਆਹ ਵੇਖ ਲਓ ਥੋੜਾ ਜਿਹਾ ਫਰਕ ਹੈ ਵੇਖਿਆ ਫਟਾਕਾ ਮਾਰਿਆ ਸੀ ਨਾ ਇਹੀ ਮਿਸਤਰੀਆਂ ਦਾ ਕਮਾਲ ਹੁੰਦਾ।